ਨਹੀਂ ਪੋਲੀਟਿਕਸ ਹੈਗੀ ਹੈ ਫੋਰ ਸ਼ੋਰ ਹੈਗੀ ਹੈ, ਗਰੁੱਪਿਜ਼ਮ ਹੈਗਾ, ਸਾਰਿਆਂ ਦਾ ਆਪਣਾ ਆਪਣਾ ਗਰੁੱਪ ਬਣਿਆ ਹੋਇਆ ਐਂਡ ਆਈ ਐਮ ਵੈਰੀ ਓਪਨ, ਜਿੰਨੇ ਕੰਮ ਕਰਨਾ ਮੇਰੇ ਨਾਲ ਕਰੇ, ਜਿੰਨੇ ਨਹੀਂ ਕਰਨਾ ਕੋਈ ਚੱਕਰ ਨਹੀਂ। ਸ਼ੁਰੂ ਸ਼ੁਰੂ 'ਚ ਨਾ ਤੁਸੀਂ ਨਵੇਂ ਨਵੇਂ ਹੁੰਦੇ, ਤੁਹਾਨੂੰ ਡਰ ਲੱਗਦਾ ਕਿ ਹਾਏ ਮੈਂ ਜੇ ਇਹਦੇ ਬਾਰੇ ਕਹਿਤਾ ਤਾਂ ਇਹਨੇ ਮੈਨੂੰ ਕੰਮ ਨਹੀਂ ਦੇਣਾ, ਹੈ ਨਾ। ਜੇ ਤੁਸੀਂ ਇਹਦੇ ਬਾਰੇ ਸੱਚ ਕਹਿਤਾ ਕਿ ਆ ਡਾਇਰੈਕਟਰ ਜਾਂ ਰਾਈਟਰ ਜਾਂ ਪ੍ਰੋਡਿਊਸਰ ਜਾਂ ਮੇਰੇ ਇੱਥੇ ਐਕਸਪੀਰੀਅੰਸ ਚੰਗਾ ਨਹੀਂ ਆ, ਉਹਨਾਂ ਲੋਕ ਸਾਰੇ ਨਹੀਂ ਡਾਈਜਸਟ ਕਰ ਪਾਉਂਦੇ। ਇੱਥੇ ਈਗੋ ਇਸ਼ੂਜ਼ ਬਹੁਤ ਹੈਗੇ ਇੰਡਸਟਰੀ 'ਚ। ਸਪੋਰਟ ਦਾ ਸਵਾਲ ਹੈ ਮੈਨੂੰ, ਮੈਂ ਤਾਂ ਆਈ ਵਾਜ਼ ਲਵਿੰਗ ਕਿ ਐਵਰੀਬਡੀ ਵਾਜ਼ ਸਪੋਰਟਿੰਗ ਹੈ, ਈਵਨ ਐਕਟਰਸ ਦੇ ਵਾ ਕਾਲਿੰਗ, ਹੈ ਨਾ। ਸਾਡੇ ਸੀਨੀਅਰਸ ਬਾਈ ਦੇਵ ਖਰੌੜ ਮਿਲੇ, ਈਵਨ ਜੇ ਰੰਧਾਵਾ ਤਾਂ ਸਾਡੀ ਚਲਦੀ ਪ੍ਰਮੋਸ਼ਨ ਦੇ ਵਿੱਚ ਸਟੇਜ 'ਤੇ ਆ ਗਏ ਸੀ, ਹੈ ਨਾ। ਤਨਵੀਰ ਔਰ ਮੈਂ ਪਤਾ ਨਹੀਂ ਕਿੰਨੇ ਪੁਰਾਣੇ ਦੋਸਤ ਆ, ਜਦੋਂ ਮੈਂ ਇੰਡਸਟਰੀ 'ਚ ਆਈ ਸੀਗੀ 10-12 ਸਾਲ ਤੋਂ, ਐਂਡ ਮੈਨੂੰ ਤਨਵੀਰ ਨੂੰ ਦੇਖ ਕੇ ਇੰਨਾ ਇਮੋਸ਼ਨਲ ਫੀਲ ਹੋ ਰਿਹਾ ਸੀਗਾ ਕਿ ਹਾਏ ਮੇਰਾ ਦੋਸਤ ਔਨ ਸਕਰੀਨ ਕਿੱਡਾ ਸੋਹਣਾ ਲੱਗ ਰਿਹਾ, ਕਿੰਨਾ ਵਧੀਆ ਕੰਮ ਕੀਤਾ ਹੈ। ਫਿਲਮ ਦਾ ਨਾਮ ਹੈ ਰੋਡੇ ਕਾਲਜ, ਆਲਰੇਡੀ ਬਹੁਤ ਜ਼ਿਆਦਾ ਹਾਈਪ ਹੈ ਫਿਲਮ ਦੀ। ਮੈਨੂੰ ਇਹ ਲੱਗਦਾ ਕਿ ਜਿਹੜੇ ਵੀ ਅੱਛੇ ਫੈਕਟ ਦੇ ਉੱਪਰ ਕੋਈ ਪ੍ਰੋਜੈਕਟ ਬਣਦਾ ਨਾ, ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਉਸ ਸਿਨੇਮਾ ਨੂੰ ਉਹ ਟੈਲੈਂਟ ਨੂੰ ਸਪੋਰਟ ਕਰਨੇ ਦਾ। ਐਂਡ ਮੇਰੇ ਨਾਲ ਉਸ ਫਿਲਮ ਦੀ ਕਾਸਟ ਈਸ਼ਾ ਐਂਡ ਤਨਵੀਰ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਜਿਵੇਂ ਮੈਂ ਹੁਣੇ ਕਹਿ ਰਿਹਾ ਸੀਗਾ, ਹੈ ਨਾ, ਵੀ ਪ੍ਰੋਬਲਮਸ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਤੁਸੀਂ ਤਾਂ ਆਰਟਿਸਟ ਹੋ, ਆਰਟਿਸਟ ਜ਼ਿੰਦਗੀ ਵਿੱਚ ਤਾਂ ਇਹ ਮੰਨਿਆ ਹੀ ਜਾਂਦਾ ਕਿ ਚੀਜ਼ਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਰਾਦਰ ਦੈਨ ਕਿ ਉਹ ਕੋਈ ਪ੍ਰੋਜੈਕਟ ਹੋ ਜਾਏ, ਕੋਈ ਫਿਲਮ ਦੀ ਸਿਲੈਕਸ਼ਨ ਹੋ ਜਾਏ ਜਾਂ ਯੂ ਨੋ ਕੋਈ ਵੀ ਚੀਜ਼ ਹੋ ਜਾਏ। ਬਟ ਜਦੋਂ ਇੱਦਾਂ ਦੀ ਚੀਜ਼ ਆਪਣੇ ਪ੍ਰੋਜੈਕਟ 'ਤੇ ਹੁੰਦੀ ਆ ਈਸ਼ਾ ਐਂਡ ਤਨਵੀਰ, ਕਿੰਨਾ ਕੁ ਹਰਟਫੁੱਲ ਹੁੰਦਾ ਆ ਇਨਸਾਨ, ਜਾਂ ਕਿੰਨਾ ਕੁ ਥੋੜ੍ਹਾ ਡਿਸਅਪੁਆਇੰਟ ਹੁੰਦਾ ਚੀਜ਼ਾਂ ਨੂੰ, ਰਾਦਰ ਇਹ ਨਹੀਂ ਪਤਾ ਕਸੂਰ ਕਿਹਦਾ ਆ, ਬਟ ਦੁੱਖ ਕਿੰਨਾ ਕੁ ਲੱਗਦਾ ਕਿ ਜਦੋਂ ਮਿਹਨਤ ਸਾਰੀਆਂ ਸਕਰੀਨਸ ਤੱਕ ਨਹੀਂ ਪਹੁੰਚਦੀ। ਦੇਖੋ ਮੈਂ, ਮੇਰਾ ਮੰਨਣਾ ਹੈਗਾ ਕਿ ਮੈਨੂੰ ਜ਼ਿਆਦਾ ਦੁੱਖ ਇਸ ਚੀਜ਼ ਦਾ ਹੈਗਾ ਕਿ ਚੰਗਾ ਸਿਨੇਮਾ ਆਪਾਂ ਰੌਲਾ ਉੱਤੇ ਪਾ ਲੈਂਦੇ ਹਾਂ, ਪਰ ਜਦੋਂ ਚੰਗਾ ਸਿਨੇਮਾ ਆਉਂਦਾ ਹੈ ਉਹਨੂੰ ਸਪੋਰਟ ਹੀ ਨਹੀਂ ਕਰਦੇ, ਅਤੇ ਉਹ ਬਹੁਤ ਮਾੜੀ ਗੱਲ ਆ। ਕਿਉਂਕਿ ਜਿੱਦਾਂ ਦੱਸਿਆ, ਜਿੱਦਾਂ ਯੂ ਨੋ ਦੱਸ ਰਹੇ ਸੀਗੇ ਸਾਡੇ ਡਾਇਰੈਕਟਰ ਸਾਹਿਬ ਵੀ ਕਿ ਸ਼ੋਜ਼ ਲਈ ਇੰਨੀ ਜ਼ਿਆਦਾ ਪ੍ਰੋਬਲਮ, ਆਈ ਫੀਲ ਇੱਦਾਂ ਕਿਵੇਂ ਤੱਕ ਆਡੀਅੰਸ ਤੱਕ ਪਹੁੰਚੂਗੀ ਫਿਲਮ ਚੰਗੀ, ਹੈ ਨਾ। ਕਿ ਤੁਹਾਨੂੰ ਤੁਸੀਂ ਮੀਡੀਆ ਹੋ ਕੇ ਤੁਸੀਂ ਫਿਲਮ ਦੇਖੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿਹੋ ਜਿਹੀ ਫਿਲਮ ਹੈਗੀ ਹੈ। ਦੁੱਖ ਤਾਂ ਬਹੁਤ ਲੱਗਦਾ ਯਾਰ, ਮਤਲਬ ਇੰਨੀ ਮਿਹਨਤ, ਨਾਲੇ ਕਿੰਨੇ ਸਾਲ ਦੇ ਉਹ ਲੱਗੇ ਹੋਏ ਆ, ਉਹਨਾਂ ਨੇ ਪ੍ਰੀ ਪ੍ਰੋਡਕਸ਼ਨ 'ਚ ਕਿੰਨਾ ਟਾਈਮ ਲਾਇਆ ਫਿਲਮ ਬਣਾਉਣ 'ਚ। ਐਂਡ ਮੇਰੇ ਖਿਆਲ ਨਾਲ ਆ ਮੇਰੇ ਕਰੀਅਰ ਦੀ ਮੈਂ ਇਹੋ ਜਿਹੀ ਕੋਈ ਫਿਲਮ ਦੇਖੀ ਆ ਇਨ ਜਨਰਲ ਆਲਸੋ, ਨੋਟ ਕਿ ਮੇਰੀ ਫਿਲਮਾਂ ਵਿੱਚੋਂ ਇੱਕ, ਬਟ ਮੈਂ ਇਹੋ ਜਿਹੀ ਕੋਈ ਫਿਲਮ ਦੇਖੀ ਆ ਜਿੱਥੇ ਮੈਨੂੰ ਇੱਕ ਵੀ ਕਮੀ ਨਹੀਂ ਲੱਗੀ ਜਦੋਂ ਮੈਂ ਫਿਲਮ ਦੇਖ ਰਹੀ ਸੀਗੀ। ਵਰਨਾ ਹਰ ਫਿਲਮ 'ਚ ਨਾ ਕੁਛ ਰਹਿ ਜਾਂਦਾ, ਮੈਨੂੰ ਇੱਦਾਂ ਲੱਗਦਾ ਕਿ ਇਸ ਫਿਲਮ 'ਚ ਕੁਛ ਵੀ ਨਹੀਂ ਰਿਹਾ, ਫਿਰ ਵੀ ਯੂ ਨੋ ਆ ਫਿਲਮ ਨੂੰ ਸਟਰਗਲ ਇਸ ਚੀਜ਼ 'ਚ ਕਰਨਾ ਪੈ ਰਿਹਾ। ਬਟ ਤੁਸੀਂ ਜਿਵੇਂ ਕਿਹਾ ਕਿ ਕੋਈ ਨਾ ਕੋਈ ਭਲਾਈ ਹੁੰਦੀ ਹੈ, ਕੀ ਪਤਾ ਇਹਦੇ 'ਚ ਹੋਰ ਕੀ ਵੱਡਾ ਹੋਣਾ। ਬਟ ਮੈਂ ਇਹੀ ਚਾਹੂੰਗੀ ਕਿ ਫਿਲਮ ਦੇਖਣ ਸਾਰੇ, ਮਤਲਬ ਸ਼ੋਜ਼ ਆ ਜਾਣ ਤਾਂ ਕਿ ਆਪਣੀ ਫਿਲਮ ਪਹੁੰਚਣ। ਮੈਂ, ਤੁਸੀਂ ਕਹਿ ਰਹੇ ਸੀ ਸਮੱਸਿਆਵਾਂ ਆਉਂਦੀਆਂ, ਸਮੱਸਿਆਵਾਂ ਆਉਂਦੀਆਂ, ਪਰ ਜਦੋਂ ਆਪਦੇ 'ਤੇ ਆਉਂਦੀਆਂ ਬੰਦਾ ਝੱਲ ਲੈਂਦਾ, ਇਹ ਸਾਡੇ ਪ੍ਰੋਡਿਊਸਰਸ 'ਤੇ ਆ ਗਈ ਹੈ ਨਾ। ਸੋ ਇੱਥੇ ਮੈਂ ਫਾਈਟ ਨਹੀਂ ਕਰ ਪਾ ਰਿਹਾ, ਮੈਨੂੰ ਪਤਾ ਹੈ, ਮੈਂ ਉਹਨਾਂ ਨੂੰ ਦੇਖ ਕੇ ਬੇਵੱਸ ਹੋ ਜਾਂਦਾ ਹਾਂ ਕਿ ਕੀ ਕਰਨ ਵਿਚਾਰੇ। ਕਿ ਇਹ ਮੈਨੂੰ ਲੱਗਦਾ ਕਿ ਪੰਜਾਬੀ, ਮੇਰੀ ਬੜੀ ਉਮੀਦ ਹੈ, ਮੈਂ ਜਾਣਦਾ ਕਿ ਆਉਣ ਵਾਲੇ ਟਾਈਮ 'ਚ ਪੰਜਾਬੀ ਸਿਨੇਮਾ ਨੇ ਬਹੁਤ ਬਹੁਤ ਕਮਾਲ ਕਰਨਾ। ਕਿਉਂਕਿ ਪੰਜਾਬੀ ਸਿਨੇਮਾ, ਪੰਜਾਬੀ ਮਿਊਜ਼ਿਕ ਨੂੰ ਦੇਖੋ, ਦਿਲਜੀਤ ਹੋਣੀ, ਸਿੱਧੂ ਮੂਸੇਵਾਲਾ ਜਾਂ ਕਰਨ ਔਜਲਾ, ਇਹ ਗੋਰਿਆਂ ਤੱਕ ਲੈ ਗਏ, ਹੈ ਨਾ, ਇਹ ਉਹਨਾਂ ਤੱਕ ਲੈ ਗਏ ਜਿਨ੍ਹਾਂ ਨੂੰ ਪੰਜਾਬੀ ਨਹੀਂ ਸੀ। ਪੰਜਾਬੀ ਸਿਨੇਮਾ ਵੀ ਜਾਊਗਾ ਉੱਥੇ ਉਹਦੇ ਲਈ, ਪਰ ਸਾਡੀ ਆਡੀਅੰਸ ਨੂੰ ਘਰੋਂ ਬਾਹਰ ਨਿਕਲ ਕੇ ਆਉਣਾ ਪੈਣਾ, ਉਹਨਾਂ ਨੂੰ ਇਹ ਫਿਲਮਾਂ ਦੇਖਣੀਆਂ ਪੈਣਗੀਆਂ। ਮੈਂ ਫਿਰ ਵਾਰ ਵਾਰ ਉਹੀ ਗੱਲ ਰਿਪੀਟ ਕਰਦਾ ਰਹਿੰਦਾ, ਸਾਨੂੰ ਦੇਖ ਕੇ ਰਿਜੈਕਟ ਕਰ ਦਿਉ, ਬਿਨਾਂ ਦੇਖੇ ਰਿਜੈਕਟ ਕਰੋਗੇ ਤਾਂ ਕਿਵੇਂ ਗੱਲ ਨਹੀਂ ਬਣਨੀ। ਮੈਨੂੰ ਐਵੇਂ ਲੱਗਦਾ ਕਿ ਹਰ ਇੱਕ ਇਨਸਾਨ ਨਾ ਜ਼ਿੰਦਗੀ 'ਚ ਬਹੁਤ ਹਾਰਡਵਰਕ ਕਰਦਾ, ਹਰ ਇੱਕ ਇਨਸਾਨ, ਬਟ ਜਿਹੜਾ ਆਰਟਿਸਟ ਹੁੰਦਾ ਨਾ ਉਹਦੀ ਜ਼ਿੰਦਗੀ 'ਚ ਹਾਰਡਵਰਕ ਕੁਝ ਜ਼ਿਆਦਾ ਹੁੰਦਾ। ਉਹ ਇਸ ਕਰਕੇ ਹੁੰਦਾ ਕਿ ਉਹਨੂੰ ਕੁਛ ਨਹੀਂ ਪਤਾ ਕਿ ਉਹ ਕਦੋਂ ਉਹਦੀ ਮਿਹਨਤ ਬੋਲੇਗੀ। ਹੋ ਸਕਦਾ 2 ਸਾਲ ਬਾਅਦ ਬੋਲ ਪਵੇ, ਹੋ ਸਕਦਾ 3 ਬਾਅਦ, ਹੋ ਸਕਦਾ 30 ਬਾਅਦ ਬੋਲੇ,
ਹੈ ਨਾ, ਕਈ ਲੋਕ ਜਵਾਨ ਤੋਂ ਬਜ਼ੁਰਗ ਹੋ ਜਾਂਦੇ ਆ ਅਤੇ ਕਲਾ ਉਸ ਟਾਈਮ 'ਚ ਜਾ ਕੇ ਕਿਤੇ ਨਾ ਕਿਤੇ ਉਹਨੂੰ ਇਰਾਦਾ, ਬੇਸ਼ੱਕ ਉਹਦਾ ਰੀਜ਼ਨ ਤੁਸੀਂ ਚੰਗੀ ਸਕ੍ਰਿਪਟ ਕਹਿ ਲਓ, ਚੰਗਾ ਕੰਟੈਂਟ ਕਹਿ ਲਓ, ਉਸ ਟਾਈਮ ਜਾ ਕੇ ਮਿਲਦਾ ਆ। ਬਟ ਇਹ ਫਿਲਮ ਦੀ ਐਪਰੀਸੀਏਸ਼ਨ ਈਸ਼ਾ, ਮੈਨੂੰ ਐਂ ਲੱਗਦਾ ਕਿ ਜਦੋਂ ਤਨਵੀਰ ਵੀਰ ਅਤੇ ਈਸ਼ਾ ਦੀ ਜਦੋਂ ਐਂਟਰੀ ਹੋਈ ਸੀਗੀ ਤਾਂ ਆਪਾਂ ਜਿਵੇਂ ਥੀਏਟਰ 'ਚ ਫੀਲ ਕਰ ਪਾ ਰਹੇ ਸੀਗੇ, ਮੈਨੂੰ ਲੱਗਾ ਚਲੋ ਕੁੜੀਆਂ ਨੇ ਕੁੱਕਾਂ ਦਾ ਵੱਜਦੀਆਂ ਵੱਜਦੀਆਂ, ਪਰ ਜਦੋਂ ਮੁੰਡੇ ਦੇ ਵੱਜਣੇ ਫਿਰ ਮੈਨੂੰ ਪਤਾ ਲੱਗਿਆ ਕਿ ਚਲੋ ਕੁੱਕਾਂ ਦਾ ਜਾਇਜ਼ ਨੇ, ਲੋਇਲਟੀ ਆ ਕੁੱਕਾਂ ਵਿੱਚ। ਐਂਡ ਇਹ ਜਦੋਂ ਪਿਆਰ ਅਤੇ ਮੁਹੱਬਤ ਤੁਹਾਡੇ ਸਪੈਸ਼ਲੀ ਕਰੈਕਟਰਸ ਨੂੰ ਮਿਲਦੀ ਹੈ, ਤੁਹਾਨੂੰ ਕਿੰਨਾ ਕੁ ਪੁਸ਼ ਫੀਲ ਹੁੰਦਾ ਹੈ ਕਿ ਹੋਰ ਜ਼ਿੰਦਗੀ 'ਚ ਹੋਰ ਜ਼ਿਆਦਾ ਮਿਹਨਤ ਕਰੀਏ? ਮਿਹਨਤ ਤਾਂ ਦੇਖੋ ਜਦੋਂ ਜਿਸ ਕੰਮ 'ਚ ਆਪਾਂ ਪਏ ਹਾਂ, ਸਭ ਤੋਂ ਵੱਡੀ ਗੱਲ ਆ ਕਿ ਇਹੋ ਜਿਹਾ ਮੌਕਾ ਮਿਲਣਾ ਬਹੁਤ ਵੱਡੀ ਗੱਲ ਆ। ਲੋਕ ਬਹੁਤ ਸਟਰਗਲ ਕਰ ਰਹੇ ਆ। ਜੇ ਮੈਂ ਵੈਸੇ ਕਹਾਂ ਕਿ ਅੱਛਾ ਠੀਕ ਹੈ ਤੁਹਾਨੂੰ ਫਿਲਮ ਮਿਲ ਗਈ, ਇੱਕ ਕਰ ਲਈ, ਦੋ ਕਰ ਲਈ, ਤਿੰਨ ਕਰ ਲਈਆਂ, ਬਟ ਉਹਨੂੰ ਸਸਟੇਨ ਕਰਨਾ, ਉਹਦੇ 'ਚ ਕੰਸਿਸਟੈਂਟ ਰਹਿਣਾ, ਉਹ ਤੁਹਾਨੂੰ ਪੁਸ਼ ਮਿਲਦਾ ਰਹਿੰਦਾ। ਕਦੀ ਤੁਹਾਡਾ ਮੋਰਾਲ ਬੜਾ ਹਾਈ ਹੋ ਜਾਂਦਾ, ਕਦੀ ਬਹੁਤ ਡਾਊਨ ਹੋ ਜਾਂਦਾ, ਬਟ ਇਹ ਫਾਈਟ ਆ ਜਿਹੜੀ ਆਪਾਂ ਲੜਦੇ ਰਹਿੰਦੇ ਹਾਂ। ਪੁਸ਼ ਡੈਫੀਨੇਟਲੀ ਮਿਲਦਾ ਜਦੋਂ ਅਪਰੀਸ਼ੀਏਟ ਕੀਤਾ ਜਾਂਦਾ, ਜਦੋਂ ਲੋਕ ਕਹਿੰਦੇ ਆ ਕਿ ਹੈ ਨਾ ਮਜ਼ਾ ਆ ਗਿਆ ਤੁਹਾਨੂੰ ਦੇਖ ਕੇ, ਤੁਸੀਂ ਸੋਹਣੇ ਲੱਗ ਰਹੇ ਸੀ ਜਾਂ ਤੁਸੀਂ ਕੰਮ ਸੋਹਣਾ ਕੀਤਾ, ਬਹੁਤ ਖੁਸ਼ੀ ਹੁੰਦੀ ਹੈ। ਬਟ ਮੈਨੂੰ ਆਹੀ ਲੱਗਦਾ ਕਿ ਆ ਨਾ ਭਾਵੇਂ ਹਿੱਟ ਭਾਵੇਂ ਫਲੋਪ ਆ ਲੱਗਿਆ ਰਹਿੰਦਾ, ਪਰ ਤੁਸੀਂ ਰੈਗੂਲਰ ਤੁਸੀਂ ਕਰੀ ਜਾ ਰਹੇ ਹੋ ਆ ਬਹੁਤ ਹਿੰਮਤ ਦਾ ਕੰਮ ਹੈ ਜਿਹੜੇ ਵੀ ਆਰਟਿਸਟ ਕਰ ਰਹੇ ਆ। ਮੈਂ ਆਪਣੀ ਗੱਲ ਨਹੀਂ ਕਰੂੰਗੀ ਮੈਂ, ਕਿਉਂਕਿ ਮੈਨੂੰ ਲੱਗਦਾ ਕਿ ਪਤਾ ਨਹੀਂ ਸਟਰਗਲ ਚੱਲ ਰਿਹਾ, ਸਟਰਗਲ ਆ, ਇਟਸ ਨੋਟ ਈਜ਼ੀ ਬਿਕੋਜ਼ ਜਿਹੋ ਜਿਹੇ ਇੰਡਸਟਰੀ 'ਚ ਆਪਾਂ ਹੈਗੇ ਹਾਂ, ਪੰਜਾਬੀ ਫਿਲਮਾਂ ਚੰਗੀਆਂ ਵੀ ਬਣ ਰਹੀਆਂ, ਬਟ ਚੰਗੀਆਂ ਫਿਲਮਾਂ ਨੂੰ ਤਾਂ ਥੋੜ੍ਹੀ ਜਿਹੀ ਪੋਲੀਟਿਕਸ ਆਪਣੀ ਇੰਡਸਟਰੀ 'ਚ ਵੀ ਹੈਗੀ ਆ, ਮਤਲਬ ਸਾਡੇ ਨਾਲ ਹੋ ਰਹੀ ਹੈ ਅਤੇ। ਬਟ ਮੈਂ ਤਾਂ ਵੈਸੇ ਵੀ ਸ਼ੁਰੂ ਤੋਂ ਲੈ ਕੇ ਬਹੁਤ ਵੋਕਲ ਆ ਚੀਜ਼ਾਂ ਨੂੰ ਲੈ ਕੇ। ਲੱਗਦਾ ਕਿ ਈਸ਼ਾ ਨੂੰ ਬਹੁਤ ਟਾਈਮ ਤੋਂ ਅਸੀਂ ਜਾਣਦੇ ਹਾਂ, ਕਿਉਂਕਿ ਗਾਣਿਆਂ 'ਚੋਂ ਫਿਲਮਾਂ 'ਚੋਂ ਉੱਠੇ ਹੋਏ ਹੋ ਤੁਸੀਂ ਬਹੁਤ ਟਾਈਮ ਤੋਂ। ਮੈਨੂੰ ਐਂ ਲੱਗਦਾ ਕਿ ਤੁਹਾਡੇ ਬਾਅਦ ਜੋ ਲੋਕ ਆਏ ਨੇ ਉਹ ਇਸ ਟਾਈਮ ਬਹੁਤ ਜ਼ਿਆਦਾ ਉੱਪਰ ਜਾ ਚੁੱਕੇ ਨੇ। ਐਂਡ ਜਦੋਂ ਯੂ ਨੋ ਜਦੋਂ ਅਸੀਂ ਪੁਰਾਣੇ ਟਾਈਮ 'ਚ ਲੱਗੇ ਹੁੰਦੇ ਹਾਂ, ਤੁਸੀਂ ਮੇਰੇ ਖਿਆਲ ਤੋਂ ਐਗਰੀ ਕਰੋਗੇ ਕਿ ਜਦੋਂ ਪਤਾ ਲੱਗਦਾ ਨਾ ਕਿ ਯਾਰ ਸਾਨੂੰ 10 ਸਾਲ ਹੋ ਗਏ ਵੀ ਸਾਨੂੰ ਉਹ ਮੁਕਾਮ ਨਹੀਂ ਮਿਲਿਆ, ਕਿ ਜਿੱਥੇ ਜਿਹੜੇ ਸਾਡੇ ਤੋਂ 10 ਸਾਲ ਤੋਂ ਬਾਅਦ ਆਏ ਨੇ ਲੋਕ ਉਹਨਾਂ ਨੂੰ ਮਿਲ ਗਿਆ, ਤਾਂ ਕਿਤੇ ਨਾ ਕਿਤੇ ਜਦੋਂ ਰਾਤੀ ਇਕੱਲੇ ਹੁੰਦੇ ਆ ਨਾ, ਇਕੱਲੇ ਹੁੰਦੇ ਆ, ਤਾਂ ਫਿਰ ਉਹ ਕਿਤੇ ਨਾ ਕਿਤੇ ਤੰਗ ਕਰਦੇ ਨੇ ਚੀਜ਼ਾਂ ਨਾ, ਡਿਸਟਰਬ ਕਰਦੀਆਂ ਨੇ ਕਿ ਯਾਰ ਹੋ ਕੀ ਰਿਹਾ। ਈਸ਼ਾ ਤੁਸੀਂ ਇਸ ਫੇਸ 'ਚੋਂ ਨਿਕਲੇ ਹੋ, ਮੈਨੂੰ ਲੱਗਦਾ। ਮੈਂ ਐਕਚੁਅਲੀ ਮੈਨੂੰ ਇੰਡਸਟਰੀ ਦਾ ਕਦੀ ਉਸ ਮਾਮਲੇ 'ਤੇ ਨਹੀਂ ਲੱਗਿਆ ਕਿ ਮੇਰੇ ਤੋਂ ਬਾਅਦ ਜੋ ਆਏ ਆ ਉਹ ਵਧੀਆ ਕੰਮ ਕਰ ਗਏ ਜਾਂ ਮੇਰੇ ਤੋਂ ਪਹਿਲਾਂ ਵਾਲੇ ਜਾਂ ਮੇਰੇ ਮੇ ਬੀ ਮੇਰੇ ਨਾਲ ਕੁੜੀਆਂ ਪੋਲੀਟਿਕਸ ਦੀ ਗੱਲ ਕੀਤੀ, ਮੈਨੂੰ ਐਂ ਲੱਗਦਾ। ਹਾਂ ਨਹੀਂ, ਪੋਲੀਟਿਕਸ ਹੈਗੀ ਹੈ ਫੋਰ ਸ਼ੋਰ, ਹੈਗੀ ਹੈ ਗਰੁੱਪਿਜ਼ਮ, ਹੈਗਾ ਸਾਰਿਆਂ ਦਾ ਆਪਣਾ ਆਪਣਾ ਗਰੁੱਪ ਬਣਿਆ ਹੋਇਆ। ਐਂਡ ਆਈ ਐਮ ਵੈਰੀ ਓਪਨ, ਜਿੰਨੇ ਕੰਮ ਕਰਨਾ ਮੇਰੇ ਨਾਲ ਕਰੇ, ਜਿੰਨੇ ਨਹੀਂ ਕਰਨਾ ਕੋਈ ਚੱਕਰ ਨਹੀਂ, ਲੇਕਿਨ ਐਟਲੀਸਟ ਮੈਂ ਜਿਹੜੇ ਕੰਮ 'ਚ ਆਊਂਗੀ ਚੰਗੇ ਤਰੀਕੇ ਨਾਲ ਆਊਂਗੀ। ਆ ਵੀ ਮੈਂ ਜੇ ਫਿਲਮ ਦਾ ਪਾਰਟ ਬਣ ਰਹੀ ਹਾਂ, ਇਟਸ ਨੋਟ ਈਜ਼ੀ ਬਿਕੋਜ਼ ਆਈ ਐਮ ਨੋਟ ਪਾਰਟ ਆਫ ਐਨੀ ਗਰੁੱਪ, ਫਿਰ ਵੀ ਮੈਂ ਹਾਲੇ ਕਰ ਰਹੀ ਹਾਂ ਫਿਲਮਾਂ ਵਿੱਚ। 3 ਸਾਲ ਮੇਰਾ ਬ੍ਰੇਕ ਸੀਗਾ, ਕੁਛ ਕੋਵਿਡ ਕਰਕੇ ਹੋ ਗਿਆ, ਕੁਛ ਮੈਂ ਆਪਣਾ ਮਾਇੰਡ ਸੈੱਟ ਕਰ ਲਿਆ ਗਿਆ ਮੈਂ ਨਹੀਂ ਫਿਲਮਾਂ ਕਰਨੀਆਂ, ਇਹੋ ਜਿਹੀਆਂ ਫਿਲਮਾਂ ਕਰ ਮੈਂ ਥੱਕ ਗਈ ਹਾਂ, ਕਿਉਂਕਿ ਮੈਂ ਜਿਹੋ ਜਿਹਾ ਕੰਮ ਕਰਨਾ ਚਾਹੁੰਦੀ ਉਹ ਮੈਨੂੰ ਮਿਲ ਨਹੀਂ ਰਿਹਾ, ਅਤੇ ਜਿਹੋ ਜਿਹਾ ਕੰਮ ਮੈਨੂੰ ਮਿਲ ਰਿਹਾ ਉਹ ਮੈਂ ਕਰਨਾ ਨਹੀਂ ਚਾਹੁੰਦੀ। ਝੂਠ ਮੈਂ, ਕਿਉਂਕਿ ਸ਼ੁਰੂ 'ਚ ਨਾ ਤੁਸੀਂ ਨਵੇਂ ਉਹਨਾਂ ਦਾ ਡਰ ਲੱਗਦਾ ਕਿ ਹਾਏ ਮੈਂ ਜੇ ਇਹਦੇ ਬਾਰੇ ਕਹਿਤਾ ਤਾਂ ਇਹਨੇ ਮੈਨੂੰ ਕੰਮ ਨਹੀਂ ਦੇਣਾ, ਹੈ ਨਾ। ਜੇ ਤੁਸੀਂ ਇਹਦੇ ਬਾਰੇ ਸੱਚ ਕਹਿਤਾ ਕਿ ਆਹ ਡਾਇਰੈਕਟਰ ਜਾਂ ਰਾਈਟਰ ਜਾਂ ਪ੍ਰੋਡਿਊਸਰ ਜਾਂ ਮੇਰੇ ਇੱਥੇ ਐਕਸਪੀਰੀਅੰਸ ਚੰਗਾ ਨਹੀਂ ਆ, ਉਹਨਾਂ ਲੋਕ ਸਾਰੇ ਨਹੀਂ ਡਾਈਜਸਟ ਕਰ ਪਾਉਂਦੇ। ਇੱਥੇ ਈਗੋ ਇਸ਼ੂਜ਼ ਬਹੁਤ ਹੈਗੇ ਇੰਡਸਟਰੀ 'ਚ, ਬਹੁਤ ਈਗੋ ਇਸ਼ੂਜ਼ ਹੈਗੇ ਆ। ਬਟ ਆਈ ਫੀਲ ਜੇ ਮੈਂ ਅੱਜ ਤੱਕ ਵੀ ਕੰਮ ਕਰ ਰਹੀ ਹਾਂ, ਭਾਵੇਂ ਉਹ ਕਿਸੇ ਵੀ ਬੇਸਿਸ 'ਤੇ ਹੋਏ, ਭਾਵੇਂ ਉਹ ਸ਼ਕਲ, ਭਾਵੇਂ ਨੇਚਰ, ਭਾਵੇਂ ਜੋ ਮਰਜ਼ੀ, ਮੈਨੂੰ ਆਹ ਲੱਗਦਾ ਕਿ ਮੈਂ ਇਸ ਲਈ ਬਹੁਤ ਗ੍ਰੇਟਫੁੱਲ ਹਾਂ ਕਿ ਰੱਬ ਮੈਨੂੰ ਹਾਲੇ ਤੱਕ ਸਪੋਰਟ, ਰੱਬ ਨੇ ਮੈਨੂੰ ਖੜ੍ਹਾ ਕੀਤਾ ਹੋਇਆ, ਮੇਰੀ ਕੋਈ ਮਿਹਨਤ ਨਹੀਂ ਹੈ, ਰੱਬ ਮੈਨੂੰ ਇੱਥੇ ਲੈ ਕੇ ਆਇਆ। ਐਂਡ ਆਈ ਐਮ ਵੈਰੀ ਗਲੈਡ। ਬਟ ਯੈਸ, ਇਟ ਇਜ਼ ਵੈਰੀ ਡਿਫੀਕਲਟ ਟੂ ਬੀ ਇਨ ਇੰਡਸਟਰੀ ਬਿਕੋਜ਼ ਲੱਤ ਖਿੱਚਣ ਵਾਲੇ ਬਹੁਤ ਆ, ਉੱਤੇ ਲੈ ਕੇ ਜਾਣ ਵਾਲੇ ਹੈ ਨਹੀਂ ਇੰਨੇ।
ਮੈਂ ਤਾਂ ਕਹਿੰਦਾ ਹੁੰਦਾ ਐਕਟਰ ਬੰਦਾ ਨਾ ਆਪਣੀ ਖੁਸ਼ੀ ਨਾਲ ਬਣਦਾ, ਇੱਕ ਐਸਾ ਪ੍ਰੋਫੈਸ਼ਨ ਹੈ ਜਿਹਦੇ 'ਚ ਤੁਹਾਨੂੰ ਧੱਕੇ ਨਾਲ ਨਹੀਂ ਬਣਾਇਆ ਜਾਂਦਾ, ਹੈ ਨਾ। ਇਹ ਇੱਕ ਐਸਾ ਪ੍ਰੋਫੈਸ਼ਨ ਹੈ ਜਿਹੜਾ ਬੰਦਾ ਆਪਣੀ ਖੁਸ਼ੀ ਨਾਲ ਚੂਜ਼ ਕਰਦਾ। ਬਾਕੀ ਕਹਿੰਦਾ ਯਾਰ ਮੈਨੂੰ ਤਾਂ ਘਰਦਿਆਂ ਨੇ ਕਹਿਤਾ ਸੀ ਮੈਂ ਤਾਂ ਮਾਸਟਰ ਬਣ ਗਿਆ, ਤਾਂ ਮੈਂ ਇੰਜੀਨੀਅਰ ਬਣ ਗਿਆ, ਹੈ ਨਾ। ਇਹ ਤੁਹਾਨੂੰ ਕੋਈ ਦੱਸਦਾ ਨਹੀਂ ਹੈ ਕਿ ਤੂੰ ਇਹ ਕਰਨਾ। ਸੋ ਇਹ ਅਸੀਂ ਆਪਦੀ ਖੁਸ਼ੀ ਨਾਲ ਕਰਨਾ ਹੁੰਦੇ ਹਾਂ। ਸੋ ਇਹਦੇ ਲਈ ਇਸ ਕਰਕੇ ਕੋਈ ਰਿਗਰੈਟ ਤਾਂ ਹੋ ਹੀ ਨਹੀਂ ਸਕਦੇ ਜਦੋਂ ਅਸੀਂ ਇਹ ਕਰ ਰਹੇ ਹਾਂ। ਅਤੇ ਇਹਦੇ ਵਿੱਚ ਇਸ਼ੂਜ਼ ਵੀ ਫਿਰ ਆਉਣਗੇ ਆਉਣਗੇ, ਜਿਹੜਾ ਪ੍ਰੋਫੈਸ਼ਨ ਤੁਸੀਂ ਆਪ ਚੁਣ ਕੇ ਆਉਂਦੇ ਹੋ, ਫਿਰ ਉੱਥੇ ਉੱਥੇ ਸਮੱਸਿਆਵਾਂ ਵੀ ਤੁਹਾਡੇ ਸਾਹਮਣੇ ਵੱਡੀਆਂ ਬਣ ਕੇ ਖੜੀਆਂ ਹੁੰਦੀਆਂ ਨੇ। ਸੋ ਜਿੱਥੋਂ ਤੱਕ ਸਪੋਰਟ ਦਾ ਸਵਾਲ ਹੈ, ਮੈਨੂੰ ਮੈਂ ਤਾਂ ਆਈ ਵਾਜ਼ ਲਵਿੰਗ ਕਿ ਐਵਰੀਬਡੀ ਵਾਜ਼ ਸਪੋਰਟਿੰਗ ਹੈ, ਈਵਨ ਐਕਟਰਸ ਦੇ ਵਾ ਕਾਲਿੰਗ, ਹੈ ਨਾ। ਸਾਡੇ ਸੀਨੀਅਰਸ ਬਾਈ ਦੇਵ ਖਰੌੜ ਮਿਲੇ, ਈਵਨ ਜੇ ਰੰਧਾਵਾ ਤਾਂ ਸਾਡੀ ਚੱਲਦੀ ਪ੍ਰਮੋਸ਼ਨ ਦੇ ਵਿੱਚ ਸਟੇਜ 'ਤੇ ਆ ਗਏ ਸੀ, ਹੈ ਨਾ। ਸੋ ਪੀਪਲ ਵਾਜ਼ ਸਪੋਰਟਿੰਗ ਅਸ। ਪਤਾ ਨਹੀਂ ਇੱਕਦਮ ਕੀ ਹੋਇਆ ਕਿ ਹਾਂ ਸ਼ੋਜ਼ ਨਹੀਂ ਮਿਲ ਰਹੇ। ਇੱਕਦਮ ਦੇਖਿਆ ਕਿ ਫਰਾਈਡੇ ਨੂੰ ਫਿਲਮ ਖੁੱਲ੍ਹੀ ਹੈ, ਤਾਂ ਇੱਕ ਬਿਲਕੁਲ ਅਰਲੀ ਮੋਰਨਿੰਗ ਸ਼ੋਅ ਹੈ, ਇੱਕ ਬਿਲਕੁਲ ਲਾਸਟ ਨਾਈਟ ਦਾ ਸ਼ੋਅ ਹੈ। ਅਤੇ ਦੇਖ ਕੇ ਹੈਰਾਨੀ ਹੋਈ ਕਿ ਕਿਵੇਂ ਹੋਏਗਾ, ਬਿਕੋਜ਼ ਮੈਨੂੰ ਇਹ ਨੰਬਰ ਗੇਮ ਹੈ ਪਤਾ ਨਹੀਂ ਹੁੰਦੀ, ਐਕਟਰਸ ਨੂੰ ਘੱਟ ਪਤਾ ਹੁੰਦੀ ਆ। ਤਾਂ ਪ੍ਰੋਡਿਊਸਰਸ ਤੋਂ ਪਤਾ ਲੱਗਿਆ ਸਾਨੂੰ ਕਿ ਇਹ ਇੱਦਾਂ ਹੋ ਰਿਹਾ, ਸੋ ਕਿਉਂ ਨਹੀਂ ਮਿਲ ਰਿਹਾ, ਇਹ ਰੀਜ਼ਨ ਨਹੀਂ ਸਮਝ ਆ ਰਹੇ। ਡਿਸਟ੍ਰੀਬਿਊਟਰ ਨਾਲ ਗੱਲ ਕਰ ਰਹੇ ਹਾਂ, ਉਹ ਕਹਿੰਦੇ ਮੈਂ ਜ਼ੋਰ ਲਗਾ ਰਿਹਾ। ਸੋ ਬਟ ਇਹਨਾਂ ਸਾਰੀਆਂ ਚੀਜ਼ਾਂ ਦੇ ਵਿਚਾਲੇ ਮੇਰਾ ਜਿਹੜਾ ਮੇਰੀ ਜਿਹੜੀ ਵਾਹ ਚੱਲਦੀ ਹੈ ਕਿਸੇ 'ਤੇ, ਉਹ ਹੈ ਸਾਡੇ ਦਰਸ਼ਕ, ਹੈ ਨਾ, ਜਿਹੜੀ ਜਿੱਥੇ ਜਿਹਨੂੰ ਮੈਂ ਰਿਕੁਐਸਟ ਕਰ ਸਕਦਾ। ਮੇਰੀ ਹੋਰ ਕਿਸੇ 'ਤੇ ਵਾਹ ਨਹੀਂ ਚੱਲਦੀ, ਮੈਂ ਕਿਸੇ ਨੂੰ ਕੁਛ ਕਹਿ ਨਹੀਂ ਸਕਦਾ ਕਿ ਤੁਸੀਂ ਇਹ ਕੀਤਾ, ਤੁਸੀਂ ਉਹ ਕੀਤਾ, ਤੁਸੀਂ ਆਹ ਕਰੋ। ਮੇਰੀ ਵਾਹ ਸਿਰਫ ਮੇਰੇ ਦਰਸ਼ਕਾਂ 'ਤੇ ਚੱਲਦੀ ਹੈ, ਮੈਂ ਉਹਨਾਂ ਨੂੰ ਪੰਜਾਬੀ ਸਿਨੇਮਾ ਨੂੰ ਪਿਆਰ ਕਰਨ ਵਾਲਿਆਂ 'ਤੇ ਚੱਲਦੀ ਹੈ, ਕਿ ਮੈਂ ਉਹਨਾਂ ਨੂੰ ਕਹਿ ਸਕਦਾ ਕਿ ਤੁਸੀਂ ਆਓ ਘਰਾਂ 'ਚੋਂ ਬਾਹਰ, ਤੁਸੀਂ ਇੱਕ ਵਾਰ ਫਿਲਮ ਦੇਖੋ ਸਾਡੀ, ਜੇ ਤੁਹਾਨੂੰ ਵਧੀਆ ਨਾ ਲੱਗੇ ਤੁਸੀਂ ਬੇਸ਼ੱਕ ਸਾਨੂੰ ਖੜਾ ਕੇ ਕਹਿ ਦਿਓ, ਕਿਤੇ ਵੀ ਕਹਿ ਦਿਓ, ਸਿਰ ਮੱਥੇ ਆ, ਪਰ ਇੱਕ ਵਾਰ ਫਿਲਮ ਦੇਖਣ ਆ ਜਾਓ। ਮੇਰੀ ਵਾਹ ਸਿਰਫ ਤੁਹਾਡੇ 'ਤੇ ਚੱਲਦੀ ਹੈ, ਹੋਰ ਕਿਸੇ 'ਤੇ ਨਹੀਂ ਚੱਲਦੀ। ਐਂਡ ਬਾਈ ਲਾਸਟ ਕੁਸ਼ਚਨ ਆ, ਲਾਸਟ ਕੁਸ਼ਚਨ ਹੈਗਾ ਮਾਨਵ ਵੀਜ਼ਾ, ਕਿਉਂਕਿ ਮੈਨੂੰ ਲੱਗਦਾ ਕਿ ਇੰਡਸਟਰੀ 'ਚ ਮਾਨਵ ਵੀਜ਼ਾ ਆਉਣਾ ਬਹੁਤ ਅੱਛਾ ਹੁੰਦਾ ਆ, ਕਿਉਂਕਿ ਮੈਨੂੰ ਲੱਗਦਾ ਕਿ ਵਰਸਟਾਈਲ ਐਕਟਰਸ ਜਦੋਂ ਤੁਹਾਡੇ ਫਿਲਮ 'ਚ ਕੰਮ ਕਰਦੇ ਨੇ, ਫਿਰ ਪਤਾ ਲੱਗਦਾ ਕਿ ਯਾਰ ਕਿਤੇ ਨਾ ਕਿਤੇ ਉਹਨੂੰ ਕੁਛ ਅੱਛਾ ਯੂਜ਼ ਹੋਇਆ ਆਰਟਿਸਟ ਦੀ ਕਲਾਕਾਰੀ ਦਾ। ਐਂਡ ਤੁਹਾਡਾ ਵੀ, ਹੈ ਨਾ, ਮਾਨਵ ਵੀਜ਼ ਨਾਲ ਇਸ ਫਿਲਮ 'ਚ, ਹੈ ਨਾ, ਸਹੇਲੀ ਦੇ ਤੌਰ 'ਤੇ, ਇੱਕ ਕ੍ਰਸ਼ ਦੇ ਤੌਰ 'ਤੇ ਦੇਖਣਾ ਅਤੇ ਤੁਹਾਡਾ ਇੱਕ ਯਾਰ ਦੇ ਤੌਰ 'ਤੇ ਦੇਖਣਾ, ਮਾਨਵ ਬਾਈ ਨਾਲ ਟਿਊਨਿੰਗ ਕਿੱਦਾਂ ਦੀ ਰਹੀ ਐਂਡ ਉਹ ਇਨਸਾਨ ਕਿੱਦਾਂ ਦੇ ਨੇ, ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ ਹਾਂ। ਕਿਉਂਕਿ ਜਦੋਂ ਤੁਸੀਂ ਫਿਲਮ 'ਚ ਕਿਸੇ ਆਰਟਿਸਟ ਨਾਲ ਟਾਈਮ ਸਪੈਂਡ ਕਰਦੇ ਹੋ, ਤਾਂ ਉਹ ਟਾਈਮ ਬਹੁਤ ਪ੍ਰੀਸ਼ੀਅਸ ਹੁੰਦਾ, ਕਿਉਂਕਿ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਐਂਡ ਡੈਫੀਨੇਟਲੀ ਕਈ ਵਾਰ ਨੇਚਰ ਤੁਹਾਡੇ ਦਿਲ 'ਚ ਨਾ ਫੋਰਐਵਰ ਵਾਸਤੇ ਰਹਿ ਜਾਂਦਾ। ਰਾਈਟ, ਮੈਂ ਮੇਰਾ ਅਤੇ ਮਾਨਵ ਜੀ ਨਾਲ ਇੱਦਾਂ ਦਾ ਹੈਗਾ, ਮੈਂ ਬਹੁਤ ਪਹਿਲਾਂ ਤੋਂ ਜਾਣਦੀ ਸੀਗੀ ਉਹਨਾਂ ਨੂੰ, ਸੋ ਮੇਰੇ ਲਈ ਇੱਦਾਂ ਸੀਗਾ ਕਿ ਆਹ ਚੀਜ਼ ਨਵੀਂ ਨਹੀਂ ਸੀਗੀ ਕਿ ਮੈਂ ਉਹਨਾਂ ਨਾਲ, ਯੂ ਨੋ, ਮੈਂ ਮਿਲ ਰਹੀ ਹਾਂ। ਮੈਨੂੰ ਜ਼ਿਆਦਾ ਆਹ ਸੀਗਾ ਕਿ ਉਹ ਜਿਹੋ ਜਿਹੇ ਰੋਲ ਕਰਦੇ ਆਏ ਆ, ਔਰ ਜੋ ਇਮੇਜ ਮੇਰੇ ਦਿਮਾਗ 'ਚ ਸੀਗੀ ਉਹ ਉਹੋ ਜਿਹੇ ਹੁਣ ਹੈਗੇ ਕਿ ਨਹੀਂ, ਕਿਉਂਕਿ ਮੈਂ ਬਹੁਤ ਸਾਲਾਂ ਬਾਅਦ ਉਹਨਾਂ ਨੂੰ ਮਿਲੀ ਸੈੱਟ 'ਤੇ। ਐਂਡ ਸ਼ੁਰੂ 'ਚ ਥੋੜ੍ਹਾ ਜਿਹਾ ਸੀਗਾ ਕਿ ਯੂ ਨੋ ਜਿਹੋ ਜਿਹੇ ਉਹ ਕੈਰੈਕਟਰਸ ਕਰਦੇ ਆ, ਥੋੜ੍ਹਾ ਜਿਹਾ ਮੈਨੂੰ ਸੀਗਾ ਕਿ ਯਾਰ ਮੇਰਾ ਵਧੀਆ ਤਰੀਕੇ ਨਾਲ ਮੈਂ ਆਪਣਾ ਸੀਨ ਵਧੀਆ ਪਰਫੋਰਮ ਕਰ ਲਵਾਂ ਉਹਨਾਂ ਨਾਲ, ਕਿਉਂਕਿ ਜਦੋਂ ਤੁਹਾਡੇ ਸਾਹਮਣੇ ਇੰਨਾ ਵਧੀਆ ਆਰਟਿਸਟ ਹੋਵੇ, ਇੰਨਾ ਵਧੀਆ ਪਰਫੋਰਮਰ ਹੋਵੇ, ਤੁਹਾਨੂੰ ਟੈਨਸ਼ਨ ਤਾਂ ਹੋ ਹੀ ਜਾਂਦੀ ਹੈ। ਐਂਡ ਜਦੋਂ ਮੈਂ ਉਹਨਾਂ ਨਾਲ ਕੰਮ ਕੀਤਾ, ਇੰਨਾ ਨੈਚੁਰਲ, ਇੰਨਾ ਵਧੀਆ, ਮੈਨੂੰ ਪਤਾ ਵੀ ਲੱਗਿਆ ਸਾਡਾ ਸੀਨ ਸ਼ੂਟ ਹੋ ਗਿਆ ਨਾ, ਇਹਦੇ ਲਈ ਆਹ ਕੀ ਮਤਲਬ, ਮੈਂ ਕਿਹਾ ਇੱਦਾਂ ਕਰ ਲਈਏ, ਇੱਦਾਂ ਕਹਿੰਦੇ ਚੱਲ ਆ ਜਾਓ ਆਪਾਂ ਕਰੀਏ, ਇੰਨਾ ਵਧੀਆ ਸੀਨ ਹੋਇਆ। ਐਂਡ ਜਿੰਨੇ ਸਵੀਟ ਸਵੀਟ ਸੀਨ ਸੀਗੇ ਮੇਰੇ ਉਹਨਾਂ ਦੇ ਨਾਲ, ਇਨਫੈਕਟ ਗਾਣਾ ਵੀ ਜਦੋਂ ਆਪਾਂ ਸ਼ੂਟ ਕਰ ਰਹੇ ਸੀਗੇ, ਓਨੈਸਟਲੀ ਮੈਨੂੰ ਪਤਾ ਨਹੀਂ ਲੱਗਿਆ, ਹੀ ਸੋ ਫਨ, ਨੇਚਰ ਬਹੁਤ ਵਧੀਆ ਉਹਨਾਂ ਦਾ। ਜਦੋਂ ਈਸ਼ਾ ਚੁੰਨੀ ਉੜਦੀ ਸੀਗੀ ਨਾ, ਉਸ ਤੇ ਮੁੰਡੇ ਜ਼ਿਆਦਾ ਖੁਸ਼ ਹੁੰਦੇ ਸੀ। ਮਾਨਵ ਕਿਉਂ ਉੱਥੇ, ਮੈਂ ਕਿਉਂ ਨਹੀਂ ਹੈਗਾ, ਸੀਰੀਅਸਲੀ ਮੈਂ ਹੈਪੀ ਬਾਈ ਨੂੰ ਕਹਿ ਰਿਹਾ ਸੀ, ਮੈਂ ਕਿਹਾ ਇੱਕ ਤਾਂ ਉਹ ਗਾਣਾ ਮੇਰਾ ਫੇਵਰੇਟ ਹੈ ਨਾ, ਰੰਗ ਬਿਸਕੁਟੀ, ਹੈ ਨਾ, ਤੇ ਉਹ ਗਾਣਾ ਮੇਰਾ ਬੜਾ ਫੇਵਰੇਟ,
ਤੇ ਉੱਪਰੋਂ ਉੱਥੇ ਮੈਂ ਨਹੀਂ ਹੈਗਾ। ਸੋ ਈਸ਼ਾ ਪ੍ਰੋਮਿਸ ਕਰ ਮੇਰੇ ਨਾਲ ਫਿਲਮ ਕਰੇਗੀ। ਆਪਾਂ ਹੁਣ ਫਿਲਮਾਂ ਕਰਨੀਆਂ, ਮੈਂ ਤੇ ਤਨਵੀਰ ਨੇ ਚੁੰਨੀ ਵਾਲਾ ਸੀਨ ਪੱਕਾ ਰੱਖਣਾ, ਚੁੰਨੀ ਵਾਲਾ ਵੀ ਸੀਨ ਰੱਖਣਾ। ਮਤਲਬ ਮੈਂ ਨੋਟ, ਮੇਰੇ ਖਿਆਲ ਨਾਲ ਪਤਾ ਨਹੀਂ ਕਿੰਨੇ ਲੋਕਾਂ ਨੂੰ ਪਤਾ, ਪਰ ਤਨਵੀਰ ਔਰ ਮੈਂ ਪਤਾ ਨਹੀਂ ਕਿੰਨੇ ਪੁਰਾਣੇ ਦੋਸਤ ਆ, ਜਦੋਂ ਮੈਂ ਇੰਡਸਟਰੀ 'ਚ ਆਈ ਸੀਗੀ 10-12 ਸਾਲ ਤੋਂ। ਐਂਡ ਮੈਨੂੰ ਤਨਵੀਰ ਨੂੰ ਦੇਖ ਕੇ ਇੰਨਾ ਇਮੋਸ਼ਨਲ ਫੀਲ ਹੋ ਰਿਹਾ ਸੀਗਾ ਕਿ ਹਾਏ ਮੇਰਾ ਦੋਸਤ ਔਨ ਸਕਰੀਨ ਕਿੱਡਾ ਸੋਹਣਾ ਲੱਗ ਰਿਹਾ, ਕਿੰਨਾ ਵਧੀਆ ਕੰਮ ਕੀਤਾ। ਐਂਡ ਆਈ ਐਮ ਸੋ ਗਲੈਡ ਅੱਜ ਆਪਾਂ ਇਕੱਠੇ ਬਹਿ ਕੇ ਇੰਟਰਵਿਊ ਦੇ ਰਹੇ ਹਾਂ, ਆਪਾਂ ਇਕੱਠੇ ਇੱਕ ਫਿਲਮ 'ਚ ਹੈਗੇ ਹਾਂ, ਇੱਕ ਦੂਜੇ ਦੇ ਆਪੋਜ਼ਿਟ ਆਪਾਂ ਅਗਲੀ ਫਿਲਮ 'ਚ ਹੋਵਾਂਗੇ। ਬਟ ਯੈਸ, ਆਈ ਐਮ ਵੈਰੀ ਹੈਪੀ। ਬਟ ਯਾਰ ਮੈਂ ਚਾਹੁੰਦਾ ਹਾਂ ਜਿੱਥੇ ਯਾਰ ਫਿਲਮ 'ਚ ਤੁਸੀਂ ਉਹਦਾ ਕ੍ਰਸ਼ ਬਣੇ, ਐਤਕੀ ਤੁਸੀਂ ਅਗਲੀ ਫਿਲਮ 'ਚ ਭਾਈ ਦੀ ਸਹੇਲੀ ਬਣੋ। ਸਹੇਲੀ ਇਹਦੀ ਬਣਨਾ, ਮੈਂ ਵੈਸੇ ਵੀ ਸਹੇਲੀ ਹੈਗੀ ਹਾਂ, ਮੈਂ ਇਹਦੀ ਉਹ ਦੂਜੀ ਵਾਲੀ ਵੀ ਸਹੇਲੀ ਬਣੂਗੀ ਸਕਰੀਨ 'ਤੇ। ਇਹ ਫੜ ਲੈਂਦੇ ਹੁੰਦੇ ਆ, ਮੈਨੂੰ ਪਤਾ ਮੈਂ ਕਿਵੇਂ ਬਲਸ਼ ਕਰਦਾ, ਕਿੱਥੇ ਮੈਨੂੰ ਨਰਵਸ ਕਰਨਾ। ਵੀ ਬੜਾ ਸ਼ਾਇਦ ਸੀਗਾ ਜਦੋਂ ਮੈਨੂੰ ਪਹਿਲੀ ਵਾਰੀ ਮਿਲਿਆ ਸੀਗਾ, ਸਾਡੀ ਕਾਮਨ ਫਰੈਂਡ ਹੈਗੀ ਹੈ ਸ਼ੁਤੀ, ਸਾਡੀ ਬੈਸਟ ਫਰੈਂਡ ਹੈਗੀ ਹੈ, ਅਤੇ ਉਹਨੇ ਸਾਨੂੰ ਇੰਟਰਡਿਊਸ ਕਰਾਇਆ ਸੀਗਾ। ਮੈਂ ਉਦੋਂ ਕਰ ਰਹੀ ਸੀ ਹੈਪੀ ਗੋ ਲੱਕੀ ਸ਼ੂਟ ਨਾ, ਹਾਂ ਉਦੋਂ ਮੈਂ ਹੈਪੀ ਗੋ ਲੱਕੀ ਸ਼ੂਟ ਕਰ ਰਹੀ ਸੀਗੀ। ਐਂਡ ਜਦੋਂ ਪਹਿਲਾਂ ਮੈਂ ਐਂ ਅੱਖਾਂ ਥੱਲੇ, ਇੰਨਾ ਜ਼ਿਆਦਾ ਸ਼ਰਮਾਉਂਦਾ ਸੀਗਾ, ਮੈਂ ਕਿਹਾ ਇਹਨੂੰ ਕੀ ਹੋਇਆ, ਬੋਲਦਾ ਘੱਟ ਹੈ ਜਾਂ ਕੀ ਚੱਕਰ ਹੈ। ਕਹਿੰਦੀ ਨਹੀਂ ਬਹੁਤ ਬੋਲਦਾ, ਪਤਾ ਨਹੀਂ ਕਿਉਂ ਤੇਰੇ ਅੱਗੇ ਨਹੀਂ ਬੋਲਿਆ। ਮੈਂ ਕਿਹਾ ਪਤਾ ਨਹੀਂ ਕੀ ਚੱਕਰ ਹੈ, ਬਟ ਹੁਣ ਮੂੰਹ 'ਚ ਜ਼ਬਾਨ ਨਹੀਂ ਪਾਉਂਦਾ, ਆ ਕੈਮਰੇ ਅੱਗੇ ਥੋੜ੍ਹਾ ਜਿਹਾ ਸ਼ਾਂਤ ਆ। ਫਿਲਮਾਂ ਤੁਸੀਂ ਲੋਕ ਭਾਂਤੇ ਨਹੀਂ, ਜਦੋਂ ਮੈਂ ਸਮੱਸਿਆ ਇਹ ਆ ਜਦੋਂ ਮੇਰੀ ਤਾਰੀਫ ਹੋ ਜਾਂਦੀ ਹੈ ਨਾ, ਮੈਨੂੰ ਉਦੋਂ ਸਮਝ ਨਹੀਂ ਆਉਂਦਾ ਮੈਂ ਕਰਾਂ ਕੀ ਹੁਣ। ਫਿਰ ਉਦੋਂ ਉਹ ਸਭ ਤੋਂ ਅੱਖੀ ਝੱਲਣੀ ਹੁੰਦੀ ਹੈ ਆਪਣੀ ਤਾਰੀਫ, ਫਿਰ ਉਹ ਰਿਐਕਸ਼ਨ ਨਹੀਂ ਸਮਝ ਆਉਂਦਾ, ਫਿਰ ਉਹ ਆਹੀ ਸਮਾਈਲ ਹੀ ਰਹਿ ਜਾਂਦੀ ਹੈ। ਬਾਈ ਕਿ ਆਈ ਵਿਸ਼ ਕਿ ਤੁਹਾਡੀ ਇਹ ਫਰੈਂਡਸ਼ਿਪ, ਤੁਹਾਡੀ ਦੋਸਤੀ ਸਦਾ ਬਰਕਰਾਰ ਰਹੇ, ਤੁਹਾਡੇ ਪ੍ਰੋਜੈਕਟ ਨੂੰ ਕਦੇ ਵੀ ਇੱਦਾਂ ਦੀ ਬਿਪਤਾ ਓਨੈਸਟਲੀ ਨਾ ਆਏ, ਤੁਹਾਡੀ ਮਿਹਨਤ ਜੋ ਵੀ ਇੰਨੀ ਮਿਹਨਤ ਕਰਦਾ, ਕਿਸੇ ਦੀ ਫਿਲਮ ਨੂੰ ਇਹੋ ਜਿਹੀ ਸਿਚੁਏਸ਼ਨਸ ਨਹੀਂ ਫੇਸ ਕਰਨੀ ਪਏ, ਇਨਸਾਨ ਦੀ ਮਿਹਨਤ ਦਾ ਮੁੱਲ ਪੈਣਾ ਚਾਹੀਦਾ ਆ। ਐਂਡ ਬਹੁਤ ਬਹੁਤ ਪਿਆਰ ਅਤੇ ਸਤਿਕਾਰ ਤੁਹਾਨੂੰ। ਆਈ ਹੋਪ ਕਿ ਤੁਸੀਂ ਆਉਣ ਵਾਲੇ ਟਾਈਮ 'ਚ ਬਹੁਤ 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 ਜ਼ਿਆਦਾ ਹਿੱਟ ਫਿਲਮਸ ਕਰੋ, ਐਂਡ ਸਾਨੂੰ ਮਿਲਦੇ ਜੁਲਦੇ ਰਹੋ ਯਾਰ। ਜ਼ਰੂਰ ਜ਼ਰੂਰ, ਥੈਂਕ ਯੂ ਸੋ ਮਚ, ਥੈਂਕ ਯੂ ਸੋ ਮਚ, ਥੈਂਕ ਯੂ।